ਅਤੇ ਉਹਦਾ ਮਰਡਰ ਕੀਤਾ ਗਿਆ, ਉਹਨੂੰ ਲੁਕਾਉਣ ਵਾਸਤੇ ਸਮਾਧੀ ਦਾ ਅਟੋਂਗ ਜਿਹੜਾ ਰਚਾ ਰਹੇ ਆ। ਪੰਜਾਬ ਦੇ ਨੂਰਮਹਿਲ ਸਥਿਤ ਡੇਰਾ ਦਿਵਿਆ ਜੋਤੀ ਜਾਗਰਣ ਸੰਸਥਾ ਦੇ ਮੁਖੀ ਆਸ਼ੂਤੋਸ਼ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਕਰਾਰ ਦਿੱਤੇ ਨੂੰ 5 ਸਾਲ ਹੋ ਗਏ ਹਨ। ਡੇਰੇ ਦੇ ਪ੍ਰਬੰਧਕਾਂ ਦਾ ਮੰਨਣਾ ਹੈ ਕਿ ਸਾਧ ਆਸ਼ੂਤੋਸ਼ ਜਿਉਂਦਾ ਹੈ, ਜਿਸ ਕਾਰਨ ਉਸ ਨੂੰ ਫ੍ਰੀਜ਼ਰ ਵਿੱਚ ਲਾਇਆ ਹੋਇਆ। ਚੇਲਿਆਂ ਦਾ ਕਹਿਣਾ ਹੈ ਕਿ ਆਸ਼ੂਤੋਸ਼ ਡੂੰਘੀ ਸਮਾਧੀ ਵਿੱਚ ਹੈ। ਅੱਜ ਦੇ ਦਿਨ ਯਾਨੀ 29 ਜਨਵਰੀ 2014 ਤੜਕੇ ਸਵੇਰੇ ਜਦ ਆਸ਼ੂਤੋਸ਼ ਦੀ ਸਿਹਤ ਵਿਗੜੀ ਸੀ ਤਾਂ ਅਪੋਲੋ ਹਸਪਤਾਲ ਲੁਧਿਆਣਾ ਦੇ ਡਾਕਟਰ ਨੂਰਮਹਿਲ ਡੇਰੇ ਸੱਦੇ ਗਏ। ਸਰੀਰ ਦੀ ਕਾਫੀ ਜਾਂਚ ਹੋਈ, ਟੈਸਟ ਕੀਤੇ ਅਤੇ ਅਖੀਰ ਜਦ ਆਸ਼ੂਤੋਸ਼ ਦੇ ਸਰੀਰ ਨੇ ਹਰਕਤ ਬੰਦ ਕਰ ਦਿੱਤੀ ਤਾਂ ਡਾਕਟਰਾਂ ਨੇ ਉਸ ਨੂੰ ਕਲੀਨਿਕਲੀ ਮ੍ਰਿਤਕ ਐਲਾਨ ਦਿੱਤਾ ਸੀ। ਅਸਾਧ ਦੀ ਮੌਤ ਦਾ ਮਾਮਲਾ ਹਾਈਕੋਰਟ ਵਿੱਚ ਚੱਲ ਰਿਹਾ। ਹਾਈਕੋਰਟ ਦੇ ਇਕਹਿਰੇ ਬੈਂਚ ਨੇ 1 ਦਸੰਬਰ 2014 ਨੂੰ ਪੰਜਾਬ ਸਰਕਾਰ ਨੂੰ 15 ਦਿਨਾਂ ਦੇ ਅੰਦਰ ਆਸ਼ੂਤੋਸ਼ ਦਾ ਅੰਤਿਮ ਸੰਸਕਾਰ ਕਰਨ ਲਈ ਕਿਹਾ ਸੀ। ਹਾਲਾਂਕਿ 15 ਦਸੰਬਰ ਨੂੰ ਹਾਈਕੋਰਟ ਦੇ ਹੀ ਡਿਵੀਜ਼ਨ ਬੈਂਚ ਨੇ ਇਸ ਫੈਸਲੇ 'ਤੇ ਰੋਕ ਲਾ ਦਿੱਤੀ ਸੀ। ਪਿੱਛੋਂ ਅਦਾਲਤ ਨੇ ਡੇਰੇ ਨੂੰ ਆਸ਼ੂਤੋਸ਼ ਦੀ ਦੇਹ ਸੰਭਾਲ ਕੇ ਰੱਖਣ ਦੀ ਇਜਾਜ਼ਤ ਦੇ ਦਿੱਤੀ ਸੀ। ਜ਼ਿਕਰਯੋਗ ਹੈ ਕਿ ਆਸ਼ੂਤੋਸ਼ ਨੂਰਮਹਿਲ ਡੇਰਾ ਸਿੱਖ ਵਿਰੋਧੀ ਪ੍ਰਚਾਰ ਕਾਰਨ ਚਰਚਾ ਵਿੱਚ ਆਇਆ ਸੀ। ਪੰਜਾਬ ਵਿੱਚ ਕਈ ਥਾਵਾਂ 'ਤੇ ਡੇਰਾ ਨੂਰਮਹਿਲ ਆਸ਼ੂਤੋਸ਼ ਅਤੇ ਸਿੱਖ ਸੰਗਤਾਂ ਵਿਚਕਾਰ ਟਕਰਾਅ ਵੀ ਹੋਏ ਸਨ। ਦਸੰਬਰ 2009 ਵਿੱਚ ਲੁਧਿਆਣਾ ਵਿਖੇ ਆਸ਼ੂਤੋਸ਼ ਦੇ ਸਿੱਖ ਵਿਰੋਧੀ ਪ੍ਰਚਾਰ ਦੇ ਖਿਲਾਫ਼ ਰੋਸ ਪ੍ਰਗਟ ਕਰ ਰਹੀਆਂ ਸੰਗਤਾਂ 'ਤੇ ਪੰਜਾਬ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਭਾਈ ਦਰਸ਼ਨ ਸਿੰਘ ਲੋਹਾਰਾ ਦੀ ਸ਼ਹਾਦਤ ਹੋ ਗਈ ਸੀ ਅਤੇ ਕਈ ਹੋਰ ਸਿੰਘ ਪੁਲਿਸ ਦੀਆਂ ਗੋਲੀਆਂ ਨਾਲ ਜ਼ਖਮੀ ਹੋ ਗਏ ਸਨ। ਅਤੇ ਉਹਦਾ ਮਰਡਰ ਕੀਤਾ ਗਿਆ, ਉਹਨੂੰ ਲੁਕਾਉਣ ਵਾਸਤੇ ਸਮਾਧੀ ਦਾ ਅਟੋਂਗ ਜਿਹੜਾ ਰਚਾ ਰਹੇ ਆ। ਉਹਦਾ ਕਾਰਨ ਤਾਂ ਇਹ ਆ ਵੀ ਉਹਨਾਂ ਨੂੰ ਪਤਾ ਲੱਗ ਚੁੱਕਾ ਉਹਨਾਂ ਦੇ ਪੈਰੋਕਾਰਾਂ ਨੂੰ ਕਿ ਦਲੀਪ ਕੁਮਾਰ ਜਿਹੜਾ ਇਹਦਾ ਬੇਟਾ ਆ, ਔਰ ਬੇਟੇ ਨੂੰ ਕਿਸ ਵੇਲੇ ਵੀ ਗੱਦੀ ਦੇ ਸਕਦਾ, ਔਰ ਉਹਦੇ ਫੋਨ 'ਤੇ ਲਗਾਤਾਰ ਉਹਦਾ ਸੰਪਰਕ ਹੋਣ ਦਾ ਕਾਰਨ ਇਹਨਾਂ ਨੇ ਫੜ ਲਿਆ। ਉਹਦਾ ਫੋਨ ਜਿਹੜਾ ਇਹਨਾਂ ਨੇ ਚੈੱਕ ਕਰ ਲਿਆ ਅਤੇ ਜਦੋਂ ਪਤਾ ਲਵਾਇਆ ਇਹਨਾਂ ਨੇ ਬਿਹਾਰ ਦੇ ਵਿੱਚ ਪਤਾ ਕੀਤਾ ਅਤੇ ਉਹ ਦਲੀਪ ਕੁਮਾਰ ਇਹਦਾ ਆਸ਼ੂਤੋਸ਼ ਦਾ ਬੇਟਾ ਸੀ। ਇਹਨਾਂ ਨੇ ਸ਼ੱਕ ਤੇ ਬਈ ਹੋ ਸਕਦਾ ਵੀ ਇਹ ਜਿਹੜੀ ਸਾਰੀ ਜਾਇਦਾਦ ਆ ਕਿਤੇ ਦਲੀਪ ਕੁਮਾਰ ਦੇ ਨਾਂ 'ਤੇ ਨਾ ਚਾੜ ਦੇਵੇ ਜਾਂ ਉਹਨੂੰ ਗੱਦੀ ਦਾ ਐਲਾਨ ਨਾ ਕਰ ਦੇਵੇ, ਇਸੇ ਕਰਕੇ ਉਹਨੂੰ ਇਹਨਾਂ ਨੇ ਤੁਹਾਡੇ ਕਹਿਣ ਦੇ ਮੁਤਾਬਿਕ ਇਹ ਜਾਇਦਾਦ ਹੜੱਪਣ ਵਾਸਤੇ ਜਿਹੜਾ ਕਤਲ ਕੀਤਾ ਗਿਆ। ਬਿਲਕੁਲ, ਜਾਇਦਾਦਾਂ ਇਹ ਮਾਮਲਾ ਸਾਰਾ ਪੈਸੇ ਦਾ ਆ। ਅੱਜ ਤੋਂ ਪਿੱਛੇ ਵੀ ਕਹਾਣੀਆਂ ਇਹੋ ਹੀ ਆ ਵੀ ਜਾਇਦਾਦ ਦੇ ਰਾਜ ਭਾਗ ਦੇ ਖਾਤਰ ਹੀ ਉਹ ਕਤਲ ਕੀਤੇ ਜਾਂਦੇ ਸੀ। ਬਾਪ ਨੂੰ ਬੇਟਾ ਮਾਰ ਦਿੰਦਾ ਸੀ, ਬੇਟੇ ਨੂੰ ਬਾਪ ਮਾਰ ਦਿੰਦਾ ਸੀ। ਇਹ ਉਹੋ ਜਿਹੜੀ ਕਹਾਣੀ ਆ ਅੱਜ ਇਹ ਆਸ਼ੂਤੋਸ਼ ਵਾਲੀ ਬਣ ਚੁੱਕੀ। ਸੁਨੇਹਾ ਤਾਂ ਉਹ ਸਾਰੀ ਦੁਨੀਆ ਨੂੰ ਦੱਸਣ ਡਿਆ ਕਿ ਸਾਰਾ ਅੱਜ ਜੋ ਵੀ ਡੇਰੇਦਾਰ ਆ ਉਹ ਮਾਇਆ ਦੇ ਮਗਰ ਨੱਠੇ ਫਿਰਦੇ, ਕੋਈ ਉੱਥੇ ਰੱਬ ਦਾ ਨਾਂ ਨਹੀਂ। ਇਹਨਾਂ ਨੇ ਕੰਪਨੀਆਂ ਖੋਲੀਆਂ ਹੋਈਆਂ, ਜਿੱਦਾਂ ਏਅਰਟੈੱਲ ਦੀ ਲਾ ਲਓ, ਸਪਾਈਸ ਦੀ ਲਾ ਲਓ, ਹੋਰ ਇਹਨਾਂ ਨੇ ਕੰਪਨੀਆਂ ਖੋਲੀਆਂ ਆ, ਇੱਕ ਡੇਰੇ ਜਿਹੜੇ ਆ ਕੰਪਨੀਆਂ ਆ। ਹੁਣ ਵੱਡਾ ਸਵਾਲ ਇਹ ਹੈ ਕਿ ਪਿਛਲੇ 5 ਸਾਲਾਂ ਤੋਂ ਫਰਿੱਜ ਵਿੱਚ ਲੱਗਾ ਬਾਬਾ ਜਿਉਂਦਾ ਕਿਵੇਂ ਹੈ? ਬਾਬੇ ਦਾ ਸੰਸਕਾਰ ਕਦੋਂ ਹੋਵੇਗਾ? ਬਿਹਾਰ ਤੋਂ ਪੰਜਾਬ ਵਿੱਚ ਆ ਕੇ ਬਣੇ ਇਸ ਬਾਬੇ ਦੇ ਚੇਲੇ ਕੀ ਲੋਕਾਂ ਨੂੰ ਧਰਮ ਦੇ ਨਾਂ 'ਤੇ ਮੂਰਖ ਬਣਾ ਰਹੇ ਹਨ, ਜਾਂ ਫਿਰ ਸੱਚਮੁੱਚ ਹੀ ਇਹ ਸਾਧ ਸਮਾਧੀ ਵਿੱਚ ਹੈ? ਬਾਕੀ ਫਰਿੱਜ ਵਿੱਚ 5 ਸਾਲ ਤੋਂ ਪਿਆ ਬੰਦਾ ਕਦੇ ਸੁਣਿਆ ਤਾਂ ਨਹੀਂ ਕਿ ਬੱਚਾ ਹੋਵੇ। ਲਾਈਟਾਂ ਵਾਲੇ ਬਾਬੇ ਦੀ ਲਾਈਟ ਵੀ ਕਦੋਂ ਦੀ ਬੁੱਝ ਗਈ ਹੋਈ ਆ, ਪਰ ਮੂਰਖ ਭਗਤਾਂ ਨੂੰ ਕੌਣ ਸਮਝਾਵੇ?